Good morning, students. Students, today we start new chapter economic reform since 1991 or new economic policies. अज आपां स्टार्ट कर रहे हैं अपना न्यू चैप्टर जी इकनोमिक रिफॉर्म जिहड़े कि 1991 कड़े इकनोमिक रिफॉर्म्स की सीगे अडोप्ट किए गए सी जां इनू न्यू इकनोमिक पॉलिसी भी बोल दिंदे ने ठीक है इनू LPG भी बोल दिंदे ने ये मैं तुहानूं दस्सदी हां LPG क्यों बोलते हैं ठीक है तो ये वेरी वेरी इंपॉर्टेंट टॉपिक है ठीक है बहुत मतलब कि इंपॉर्टेंट टॉपिक है ये पेपर दे चांदे दे चांसेस की है ज़्यादा होंगे नहीं कुछ इस बार ज़्यादा चांसेस तो भी हो गए क्योंकि कॉमर्स वाले स्टूडेंट्स में ये पहली बार मतलब कि बुक ऐड हुई है उस तो पहला कॉमर्स वाले स्टूडेंट्स प्लस वन और प्लस टू के इंडियन इकोनॉमी नहीं पढ़ते सी फर्स्ट टाइम वो कॉमर्स वाले स्टूडेंट्स इंडियन इकोनॉमी पढ़ रहे हैं तो इसलिए उन्होंने सारे टॉपिक्स न्यू ने तो नवे ने सॉरी नवे ने तो जिंदे करके ये टॉपिक इंपॉर्टेंट हो जाता होर भी ज़्यादा उन्होंने ज़्यादा चांस हो जाते हैं एग्जाम के आने ठीक है मीनिंग ऑफ इकोनॉमिक रिफॉर्म इकनोमिक रिफॉर्म की होंगी है इकनोमिक रिफॉर्म का मतलब होंगे कि एक इस तरह की पॉलिसी बनानी ठीक है एंड चेंज करने अपने पॉलिसीज़ के विच तां जो आपां प्रोडक्टिविटी एफिशिएंसी एंड ग्लोबल कॉम्पीटेटिव कर सकी जाने कि आपां इकनोमिक रिफॉर्म का मतलब होंगे कि जड़ी पॉलिसी असीं पहला तो अडोप्ट की हुई सी उन्दे विच आपां इस तरह के चेंजिस करिए जिंदे नाल साडी जड़ी हैगी है स्पीड अप द रेट जिहड़ी साडी इकनोमी की जिहड़ी स्पीड है जिहड़ी रेट नाल स्पीड नाल जानी साडी इकनोमी डिवेलप कर रही है प्रोडक्टिविटी कर रही है उन्हों आपां इनक्रीज़ कर सकीए प्रोडक्टिविटी एफिशिएंसी एंड ग्लोबल कॉम्पीटिटिवनेस क्लीयर तो यानी कि इकनोमिक रिफॉर्म का मतलब की हो गया कि अपनी पॉलिसीज़ विच इस तरह के चेंजिस करने तां जो असी के इकोनॉमी दी ग्रो स्पीड अप दी रेट स्पीड रेट नूं की कर सकीए अप कर सकीए उहदी प्रोडक्टिविटी इनक्रीज़ कर सकीए एफिशिएंसी इनक्रीज़ कर सकीए तो ग्लोबल मतलब इंटरनेशनल जिहड़ा साडा ट्रेड है उहदे विच असी की उहनूं वाधा कर सकीए अपने एक्सपोर्ट की है इनक्रीज़ कर सकीए ठीक है तो रिफॉर्म आपां कह रहे कि इकनोमिक रिफॉर्म्स किए गए 1991 दे विच ओह किहड़े किए गए सी तीन किए गए सीगे अपने तीन पॉलिसीज नवें बनाई गई सी कड़िया लिबरलाइजेशन प्राइवेटाइजेशन ग्लोबलाइजेशन ठीक है लिबरलाइजेशन प्राइवेटाइजेशन एंड ग्लोबलाइजेशन लिबर द एल प्राइवेट द पी ग्लोब द जी LPG जाने कि इनू की बोल देंगे ने न्यू इकोनॉमिक पॉलिसी या पॉलिसी ऑफ LPG पेपर क्वेश्चन आ जाता है कि LPG का मतलब की है एल का मतलब लिबरल पी का मतलब प्राइवेट जी का मतलब ग्लोबल क्लीयर हुण अगे क्वेश्चन आइज हुंदा है कि नीड फॉर इकनोमिक रिफॉर्म कि आपनू सुधार करन दी जरूरत क्यों पई सी अपनी इकोनॉमी दे विच आपनू LPG क्यों आपां अडोप्ट कीती सीगी ठीक है इनू अडोप्ट करन दी जरूरत क्यों पई सी बट दिस पॉलिसी डिड नॉट पे द डिविडेंड्स जिहड़े इस तों पहले जिहड़े पॉलिसी सीगियां उह ज़्यादा प्रॉफिट नहीं दे रही सीगियां पब्लिक सैक्टर्स यूनिट वेंट इन टू लॉस जिहड़े हैगे सीगे पब्लिक सैक्टर ऑलमोस्ट की है लोस विच जा रहे सी जिंदे करके जरूरत पई कि अपना प्राइवेटलाइजेशन अपनाइए प्राइवेट सैक्टर्स वाज विद बाउंड हैंड जिहड़े प्राइवेट सैक्टर से उन्होंने हैंड किसी बाउंड किए हुए से उन्होंने काफ़ी इंस्ट्रक्शनस लगिया हुई इंस्ट्रक्शन कि वह किन्नी लिमिट तक पैसा इन्वेस्ट कर सकते हैं किन्ना चीज़ा का एक्सपोर्ट या इंपोर्ट कर सकते हैं कि टैक्नोलॉजी यूज़ कर सकते हैं किस चीज़ की इंडस्ट्रीज लगा सकते हैं उन्होंने काफ़ी तरीके है बाउंड किया होगा उन्होंने हरेक चीज़ की कि लाइसेंस की प्रॉब्लम आ रही थी जे उन्होंने अपनी प्रोडक्शन इनक्रीज़ करना है या इनवैसट वधान कर अपनी जाने की अपनी इंडस्ट्री वध पैसा इन्वैसट करना है तो उन्होंने उनके लिए लाइसेंस लेना पैंता है उन्होंने एक कोटा फिक्स ਕੀਤਾ ਹੋਇਆ ਸੀਗਾ ਅਤੇ ਇੱਕ ਪਰਮਿਟ ਉਹਨਾਂ ਨੂੰ ਪਰਮਿਟ ਲੈਣੀ ਪੈਂਦੀ ਸੀ ਪਰਮਿਸ਼ਨ ਲੈਣੀ ਪੈਂਦੀ ਸੀ ਪਬਲਿਕ ਸੈਕਟਰਸ ਕੀ ਸੀ ਸਫਰ ਕਰ ਰਹੇ ਸੀ ਹੈਵੀ ਲੋਸ ਡਿਊ ਟੂ ਰੈਂਪੈਂਟ ਕਰਪਸ਼ਨਸ ਕਿ ਇਹ ਪਬਲਿਕ ਸੈਕਟਰਸ ਕਾਫੀ ਤਰ੍ਹਾਂ ਦੀ ਕਰਪਸ਼ਨਸ ਪਾਈਆਂ ਗਈਆਂ ਸੀ ਜਿਹਦੇ ਕਰਕੇ ਲੋਸ ਦੇ ਵਿੱਚ ਜਾ ਰਹੀਆਂ ਸੀਗੀਆਂ ਅਤੇ ਰੀਜ਼ਨ ਆਫ ਮਿਸਮੈਨੇਜਮੈਂਟ ਵਾਜ ਅਪੁਆਇੰਟਮੈਂਟ ਐਜ਼ ਮੈਨੇਜਰ ਜਿਹੜੇ ਆਪਾਂ ਮੈਨੇਜਰ ਦੇ ਤੌਰ 'ਤੇ ਰੱਖੇ ਹੋਏ ਸੀਗੇ ਉਹ ਸਾਰੇ ਕੀ ਸੀਗੇ ਕਿ ਜਿਹੜੇ ਪੁਆਇੰਟ ਕੀਤੇ ਹੋਏ ਸੀਗੇ ਉਹਨਾਂ ਨੂੰ ਪਬਲਿਕ ਸੈਕਟਰ ਨੂੰ ਮੈਨੇਜ ਨਹੀਂ ਕਰਨ ਆ ਰਿਹਾ ਸੀ ਕਿਉਂ ਨਹੀਂ ਮੈਨੇਜ ਕਰਨ ਆ ਰਿਹਾ ਸੀਗਾ ਕਿਉਂਕਿ ਉਹ ਕੁਆਲੀਫਾਈਡ ਨਹੀਂ ਸੀਗੇ ਉਹ ਟ੍ਰੇਨਡ ਨਹੀਂ ਸੀ ਆਪਣੀ ਫੀਲਡ ਦੇ ਵਿੱਚ ਠੀਕ ਹੈ ਕਲੀਅਰ ਉਸ ਤੋਂ ਬਾਅਦ ਆ ਜਾਂਦਾ ਰੀਜ਼ਨ ਫੋਰ ਇਕਨੋਮਿਕ ਰਿਫੋਰਮ ਕੀ ਕਾਰਨ ਸੀਗੇ ਇਕਨੋਮਿਕ ਰਿਫੋਰਮਸ ਕਰਨ ਦੇ ਦੀ ਰਿਜ਼ਰਵ ਆਫ ਫੋਰਨ ਐਕਸਚੇਂਜ ਹੈ ਡਰਾਈਡ ਜਿਹੜਾ ਆਪਾਂ ਫੋਰਨ ਐਕਸਚੇਂਜ ਰਿਜ਼ਰਵ ਰੱਖਦੇ ਹਾਂ ਆਪਣੇ ਕੋਲ ਤਾਂ ਜੋ ਆਪਾਂ ਇੰਪੋਰਟ ਐਕਸਪੋਰਟ ਕਰ ਲਈਏ ਤਾਂ ਜਿਹੜੀ ਆਪਣੀ ਫੋਰਨ ਕਰੰਸੀ ਆਪਣੇ ਕੋਲ ਹੋਣੀ ਚਾਹੀਦੀ ਹੈ ਨਾ ਤਾਂ ਹੀ ਤਾਂ ਆਪਾਂ ਇੰਪੋਰਟ ਕਰਾਂਗੇ ਕਿਉਂਕਿ ਜਦੋਂ ਆਪਾਂ ਕੋਈ ਚੀਜ਼ ਵਿਦੇਸ਼ਾਂ ਤੋਂ ਮੰਗਵਾਉਂਦੇ ਹਾਂ ਤਾਂ ਉਹਦੀ ਆਪਾਂ ਨੂੰ ਪੇਮੈਂਟ ਕਰਨੀ ਪਏਗੀ ਪੇਮੈਂਟ ਆਪਾਂ ਜਿਹੜੇ ਦੇਸ਼ ਤੋਂ ਕਰ ਰਹੇ ਹਾਂ ਆਪਾਂ ਨੂੰ ਉਹਨਾਂ ਦੀ ਕਰੰਸੀ ਦੇ ਫੋਰਮ ਦੇ ਵਿੱਚ ਹੀ ਪੇਮੈਂਟ ਕਰਨੀ ਪਏਗੀ ਲੇਕਿਨ ਉਹਦੀ ਉਹ ਤਕਰੀਬਨ ਆਪਣੇ ਕੋਲ ਖਤਮ ਹੋ ਚੁੱਕੀ ਸੀ ਜੇਕਰ ਆਪਣੇ ਕੋਲ ਫੋਰਨ ਕਰੰਸੀ ਨਹੀਂ ਹੋਏਗੀ ਤਾਂ ਆਪਾਂ ਇੰਪੋਰਟ ਕਿੱਥੋਂ ਕਰਾਂਗੇ ਆਪਣੇ ਕੋਲ ਫੋਰਨ ਕਰੰਸੀ ਇਸ ਲਈ ਨਹੀਂ ਆ ਰਹੀ ਸੀਗੀ ਕਿਉਂਕਿ ਆਪਾਂ ਐਕਸਪੋਰਟ ਨਹੀਂ ਕਰ ਰਹੇ ਸੀ ਜਦੋਂ ਆਪਾਂ ਵਿਦੇਸ਼ਾਂ 'ਚ ਪੈਸਾ ਭੇਜਾਂਗੇ ਤਾਂ ਆਪਣੇ ਕੋਲ ਕਰੰਸੀ ਆਏਗੀ ਲੇਕਿਨ ਆਪਾਂ ਐਕਸਪੋਰਟ ਨਹੀਂ ਕਰ ਰਹੇ ਸੀ ਕਿਉਂਕਿ ਆਪਣੀ ਇੰਡਸਟਰੀਜ਼ ਕੀ ਸੀਗੀਆਂ ਡਿਵੈਲਪ ਨਹੀਂ ਹੋ ਰਹੀਆਂ ਸੀ NRI ਹੈਜ਼ ਵਿਦਡਰੋਅਲ ਅ ਲਾਰਜ ਅਮਾਊਂਟ ਫਰੋਮ ਬੈਂਕ ਜਿਹੜੇ NRI ਸੀ ਉਹਨਾਂ ਨੇ ਬੈਂਕ ਦੇ ਵਿੱਚੋਂ ਕਾਫੀ ਪੈਸਾ ਕੀ ਸੀ ਵਿਦਡਰੋਅ ਕਰ ਲਿਆ ਸੀਗਾ
there was a foreign exchange from import for 15 days only. Very very important line. ਇਹਦੇ 'ਚ ਕੀ ਕਹਿ ਰਹੇ ਨੇ ਕਿ ਸਾਡੇ ਕੋਲ ਜਿਹੜਾ ਫੋਰਨ ਐਕਸਚੇਂਜ ਰਹਿ ਗਿਆ ਸੀ, ਜਿਹੜੀ ਸਾਡੇ ਕੋਲ ਫੋਰਨ ਐਕਸਚੇਂਜ ਕਰੰਸੀ ਸਾਡੇ ਕੋਲ ਸੀਗੀ, ਉਹ ਸਿਰਫ 15 ਦਿਨਾਂ ਦੀ ਰਹਿ ਗਈ ਸੀ, ਯਾਨੀ ਕਿ ਅਸੀਂ 15 ਦਿਨ ਹੋਰ ਇੰਪੋਰਟ ਕਰ ਸਕਦੇ ਸੀ. ਉਸ ਤੋਂ ਬਾਅਦ ਸਾਡੀ ਜਿਹੜੀ ਫੋਰਨ ਕਰੰਸੀ ਕੀ ਸੀ, ਖਤਮ ਹੋ ਜਾਣੀ ਸੀ, ਯਾਨੀ ਕਿ ਸਾਡੇ ਵਿਦੇਸ਼ਾਂ ਨਾਲ ਵਪਾਰ ਸਿਰਫ 15 ਦਿਨਾਂ ਤੱਕ ਕਰਨ ਤੱਕ ਦੀ ਹੀ ਕੈਪੇਬਿਲਿਟੀ ਰਹਿ ਗਈ ਸੀ. ਠੀਕ ਹੈ, ਹੁਣ ਆਪਾਂ ਪੁਆਇੰਟਸ ਪੜ੍ਹਦੇ ਹਾਂ. ਐਡਵਰਸ ਬੈਲੈਂਸ ਆਫ ਪੇਮੈਂਟ, ਆਪਾਂ ਇਕਨੋਮਿਕ ਰਿਫੋਰਮ ਪੋਲਿਸੀ ਕਿਉਂ ਅਡੋਪਟ ਕੀਤੀ ਸੀ, ਕਿਉਂਕਿ ਸਾਡਾ ਜਿਹੜਾ ਬੈਲੈਂਸ ਆਫ ਪੇਮੈਂਟ ਹੈ ਉਹ ਕੀ ਹੋ ਗਿਆ ਸੀ, ਐਡਵਰਸ. ਐਡਵਰਸ ਮਤਲਬ ਸਾਡੇ ਇੰਪੋਰਟ ਬਹੁਤ ਜ਼ਿਆਦਾ ਵੱਧ ਗਏ ਸੀ ਅਤੇ ਸਾਡੇ ਕੀ ਸੀ, ਐਕਸਪੋਰਟ ਕੀ ਸੀ, ਘੱਟ ਗਈ ਸੀ. ਬੈਲੈਂਸ ਆਫ ਪੇਮੈਂਟ ਚੈਪਟਰ ਆਪਾਂ ਕਰ ਚੁੱਕੇ ਹਾਂ ਨਾ, ਤਾਂ ਇਹ ਬੈਲੈਂਸ ਆਫ ਪੇਮੈਂਟ ਕੀ ਹੋ ਗਿਆ ਸੀ, ਆਪਣਾ ਐਡਵਰਸ ਹੋ ਗਿਆ ਸੀਗਾ. ਐਕਸਪੋਰਟ ਹੈਡ ਬੀਨ ਡਿਕਰੀਜ਼ਿੰਗ ਡਿਊ ਟੂ ਲੋ ਕੁਆਲਿਟੀ ਐਂਡ ਹਾਈ ਪ੍ਰਾਈਸ ਆਫ ਇੰਡੀਅਨ ਗੁੱਡਸ. ਇੰਡੀਅਨ ਗੁੱਡਸ ਦੇ ਪ੍ਰਾਈਸ ਬਹੁਤ ਜ਼ਿਆਦਾ ਸੀਗੇ ਅਤੇ ਉਹਨਾਂ ਦੀ ਕੁਆਲਿਟੀ ਕੀ ਸੀਗੀ, ਲੋ ਸੀ, ਜਿਹਦੇ ਕਰਕੇ ਐਕਸਪੋਰਟ ਕੀ ਸੀ, ਘੱਟ ਗਏ ਸੀਗੇ. ਅਤੇ ਆਫਟਰ ਇੰਪੋਜ਼ਿੰਗ ਹੈਵੀ ਐਕਸਾਈਜ਼ ਡਿਊਟੀ, ਐਕਸਾਈਜ਼ ਡਿਊਟੀ ਜ਼ਿਆਦਾ ਲਗਾਉਣ ਦੇ ਨਾਲ ਅਤੇ ਲੋਅਰ ਦਾ ਕੋਟਾ ਘੱਟ ਫਿਕਸ ਕਰਨ ਦੇ ਕਾਰਨ ਇੰਪੋਰਟ ਹੈਡ ਇੰਕਰੀਜ਼, ਇੰਪੋਰਟ ਕੀ ਸੀਗੇ, ਬਹੁਤ ਜ਼ਿਆਦਾ ਵੱਧ ਗਏ ਸੀਗੇ. NRI ਹੈਜ ਸਟੋਪ ਰਿਮੀਨਸ ਟੂ ਇੰਡੀਆ, ਅਤੇ NRI ਸੀਗੇ ਉਹਨਾਂ ਨੇ ਇੰਡੀਆ ਦੇ ਵਿੱਚ ਪੈਸਾ ਖਰਚ ਕਰਨਾ ਕੀ ਬੰਦ ਕਰਤਾ ਸੀ. ਰਾਈਜ਼ ਇਨ ਫਿਜ਼ੀਕਲ ਡੈਫੀਸਿਟ, ਫਿਜ਼ੀਕਲ ਡੈਫੀਸਿਟ ਬਹੁਤ ਜ਼ਿਆਦਾ ਵੱਧ ਗਿਆ ਸੀ. ਫਿਜ਼ੀਕਲ ਡੈਫੀਸਿਟ ਵੀ ਆਪਾਂ ਪਹਿਲਾਂ ਪੜ੍ਹ ਚੁੱਕੇ ਹਾਂ. ਫਿਜ਼ੀਕਲ ਡੈਫੀਸਿਟ ਦਾ ਮਤਲਬ ਕੀ ਹੁੰਦਾ, ਜਿੱਥੇ ਫਿਜ਼ੀਕਲ ਡੈਫੀਸਿਟ ਆ ਗਿਆ ਮਤਲਬ ਪੈਸਾ ਉਧਾਰ ਲੈਣਾ ਜਾਂ ਨਿਊ ਕਰੰਸੀ ਨੂੰ ਛਾਪਣਾ. ਫਿਜ਼ੀਕਲ ਡੈਫੀਸਿਟ ਦਾ ਮਤਲਬ ਕੀ ਹੁੰਦਾ ਕਿ ਸਾਡੇ ਦੇਸ਼ ਦੇ ਵਿੱਚ ਪੈਸੇ ਦੀ ਕਮੀ ਹੋ ਗਈ ਸੀ, ਨਵੀਂ ਕਰੰਸੀ ਆਪਾਂ ਛਾਪਣੀ ਸ਼ੁਰੂ ਕਰਤੀ ਸੀ, ਪ੍ਰਿੰਟ ਕਰਨੀ ਸ਼ੁਰੂ ਕਰਤੀ ਸੀਗੀ, ਜਾਂ ਅਸੀਂ ਉਧਾਰ ਲੈਣਾ ਸ਼ੁਰੂ ਕਰਤਾ ਸੀ. ਸਾਡੇ 'ਤੇ ਕਰਜ਼ਾ ਬਹੁਤ ਜ਼ਿਆਦਾ ਕੀ ਸੀਗਾ, ਚੜ੍ਹ ਗਿਆ ਸੀ. ਉਸ ਕਰਜ਼ੇ ਨੂੰ ਉਤਾਰਨ ਦੇ ਲਈ ਸਾਨੂੰ ਜ਼ਰੂਰਤ ਸੀ ਕਿ ਇਸ ਤਰ੍ਹਾਂ ਦੀ ਪੋਲਿਸੀ ਬਣਾਈ ਜਾਵੇ ਜਿਹਦੇ ਨਾਲ ਸਾਡੀ ਪ੍ਰੋਡਕਸ਼ਨ ਵੀ ਇਨਕਰੀਜ਼ ਕੀਤੀ ਜਾ ਸਕੇ, ਐਫੀਸ਼ੈਂਸੀ ਨੂੰ ਵਧਾਇਆ ਜਾ ਸਕੇ, ਐਕਸਪੋਰਟ ਨੂੰ ਕੀ ਹੈ ਇਨਕਰੀਜ਼ ਕੀਤਾ ਜਾ ਸਕੇ. ਠੀਕ ਹੈ, ਇਹਦੇ ਵਿੱਚ ਇਹੀ ਕੁਛ ਹੀ ਲਿਖਿਆ ਹੋਇਆ ਪੈਰਿਆਂ ਦੇ ਵਿੱਚ, ਤੁਸੀਂ ਰੀਡ ਕਰ ਲੈਣੀ ਹੈ. ਠੀਕ ਹੈ, ਪੁਆਇੰਟ ਟੂ ਪੁਆਇੰਟ ਨਹੀਂ ਮੈਂ ਪੜ੍ਹੂੰਗੀ. ਅੱਗੇ ਰਾਈਜ਼ ਇਨ ਪ੍ਰਾਈਸ, ਪ੍ਰਾਈਸਿਸ ਬਹੁਤ ਜ਼ਿਆਦਾ ਵੱਧ ਗਈਆਂ ਸੀ. ਮੇਨ ਰੀਜ਼ਨ ਫੋਰ ਇਨਫਲੇਸ਼ਨ ਵਾਜ਼ ਰੈਪਿਡ ਇਨਕਰੀਜ਼ ਇਨ ਮਨੀ ਸਪਲਾਈ. ਕਹਿੰਦੇ ਨੇ ਪ੍ਰਾਈਸ ਵਧਣ ਦਾ ਮੇਨ ਕਾਰਨ ਕੀ ਸੀਗਾ ਕਿ ਮਨੀ ਸਪਲਾਈ ਬਹੁਤ ਜ਼ਿਆਦਾ ਹੋ ਗਈ ਸੀਗੀ. ਜਦੋਂ ਆਪਾਂ ਫਿਜ਼ੀਕਲ ਡੈਫੀਸਿਟ ਹੋ ਜਾਏਗਾ, ਆਪਾਂ ਪੈਸਾ ਬਹੁਤ ਜ਼ਿਆਦਾ ਉਧਾਰ ਲੈ ਲਾਂਗੇ, ਨਵੀਂ ਕਰੰਸੀ ਛਾਪ ਦਾਂਗੇ, ਤਾਂ ਮਾਰਕੀਟ ਦੇ ਵਿੱਚ ਮਨੀ ਸਪਲਾਈ ਜ਼ਿਆਦਾ ਹੋ ਜਾਏਗੀ. ਜਿੰਨੀ ਜ਼ਿਆਦਾ ਮਨੀ ਸਪਲਾਈ ਹੋਈ ਜਾਏਗੀ, ਉਨੀ ਜ਼ਿਆਦਾ ਪ੍ਰਾਈਸਿਸ ਕੀ ਹੈ ਇਨਕਰੀਜ਼ ਹੁੰਦੀਆਂ ਜਾਣਗੀਆਂ. ਕਿਵੇਂ ਹੋਣਗੀਆਂ ਇਹ ਆਪਾਂ ਸਾਰਾ ਕੁਝ ਪੜ੍ਹ ਚੁੱਕੇ ਹਾਂ ਬੈਂਕਿੰਗ ਦੇ ਵਿੱਚ, ਫਿਰ ਵੀ ਦੁਬਾਰਾ ਦੱਸ ਦਿੰਦੀ ਹੈ. ਜਦੋਂ ਮਨੀ ਸਪਲਾਈ ਜ਼ਿਆਦਾ ਹੋ ਜਾਂਦੀ ਹੈ, ਮਨੀ ਲੋਕਾਂ ਦਾ ਇੱਥੇ ਜ਼ਿਆਦਾ ਆ ਜਾਂਦੀ ਹੈ, ਤਾਂ ਡਿਮਾਂਡ ਕੀ ਹੈ, ਜ਼ਿਆਦਾ ਕਰਨ ਲੱਗ ਜਾਂਦੇ ਨੇ. ਡਿਮਾਂਡ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਲੇਕਿਨ ਜਿਸ ਅਕੋਰਡਿੰਗ ਡਿਮਾਂਡ ਵੱਧ ਰਹੀ ਹੈ, ਉਹਦੇ ਅਕੋਰਡਿੰਗ ਸਪਲਾਈ ਇੰਨੀ ਵੱਧਦੀ. ਤਾਂ ਡਿਮਾਂਡ ਨੂੰ ਘਟਾਉਣ ਦੇ ਲਈ ਅਤੇ ਸਪਲਾਈ ਨੂੰ ਵਧਾਉਣ ਦੇ ਲਈ ਕੀ ਕਰਨਾ ਪੈਂਦਾ, ਪ੍ਰਾਈਸ ਨੂੰ ਵਧਾਉਣਾ ਪੈਂਦਾ. ਜਾਂ ਡਿਮਾਂਡ ਅਤੇ ਸਪਲਾਈ ਨੂੰ ਆਪਸ ਦੇ ਵਿੱਚ ਇਕੁਅਲ ਕਰਨ ਦੇ ਲਈ ਕੀ ਕਰਨਾ ਪਏਗਾ, ਆਪਣੂੰ ਪ੍ਰਾਈਸ ਨੂੰ ਵਧਾਉਣਾ ਪਏਗਾ. ਤਾਂ ਜਿਵੇਂ ਜਿਵੇਂ ਮਨੀ ਸਪਲਾਈ ਵਧੀ ਜਾਏਗੀ, ਉਵੇਂ ਉਵੇਂ ਪ੍ਰਾਈਸਿਸ ਵੀ ਵਧੀ ਜਾਣਗੀਆਂ. ਕਿਉਂਕਿ ਮਨੀ ਸਪਲਾਈ ਵਧੇਗੀ ਤਾਂ ਡਿਮਾਂਡ ਵਧੇਗੀ, ਲੇਕਿਨ ਸਪਲਾਈ ਉਸ ਅਕੋਰਡਿੰਗ ਨਹੀਂ ਵੱਧ ਰਹੀ ਪ੍ਰੋਡਕਸ਼ਨ ਦੀ. ਮਨੀ ਦੀ ਸਪਲਾਈ ਤਾਂ ਵੱਧ ਰਹੀ ਹੈ, ਲੇਕਿਨ ਪ੍ਰੋਡਕਸ਼ਨ ਦੀ ਸਪਲਾਈ ਨਹੀਂ ਵੱਧ ਰਹੀ. ਤਾਂ ਡਿਮਾਂਡ ਨੂੰ ਘਟਾਉਣ ਦੇ ਲਈ ਕੀ ਕਰਨਾ ਪਏਗਾ, ਪ੍ਰਾਈਸ ਨੂੰ ਵਧਾਉਣਾ ਪਏਗਾ. ਕਲੀਅਰ? ਇਟ ਵਾਜ਼ ਡਿਊ ਟੂ ਡੈਫੀਸਿਟ ਫਾਈਨਾਂਸ, ਆ ਗਿਆ ਨਾ, ਕਾਂਦੇ ਕਰਕੇ ਪ੍ਰਾਈਸ ਵਧੀਆਂ ਸੀ. ਮਨੀ ਸਪਲਾਈ ਕਿਉਂ ਹੋਈ ਸੀ? ਡੈਫੀਸਿਟ ਫਾਈਨਾਂਸ ਕਰਕੇ. RBI ਪ੍ਰੋਵਾਈਡਡ ਦੇ ਲੋਨ ਬਾਈ ਪ੍ਰਿੰਟਿੰਗ ਨਿਊ ਕਰੰਸੀ ਨੋਟ. RBI ਨੇ ਪ੍ਰੋਵਾਈਡ ਕੀਤੇ ਸੀ ਨਿਊ ਕਰੰਸੀ ਨੋਟ, ਜਿਹਦੇ ਕਰਕੇ ਮਨੀ ਸਪਲਾਈ ਜ਼ਿਆਦਾ ਹੋ ਰਹੀ ਸੀ. ਇਹ ਰੀਜ਼ਨ ਹੀ ਦੱਸੇ ਹੋਏ ਨੇ ਸਾਰੇ ਕਿ ਮਨੀ ਸਪਲਾਈ ਜ਼ਿਆਦਾ ਕਿਉਂ ਹੋਈ ਸੀਗੀ. ਕੋਸਟ ਆਫ ਪ੍ਰੋਡਕਸ਼ਨ ਇਨਕਰੀਜ਼ ਡਿਊ ਟੂ ਇਨਫਲੇਸ਼ਨ, ਕੋਸਟ ਆਫ ਪ੍ਰੋਡਕਸ਼ਨ ਵੱਧ ਜਾਏਗੀ. ਠੀਕ ਹੈ, ਜੇ ਕੋਸਟ ਆਫ ਪ੍ਰੋਡਕਸ਼ਨ ਵੱਧ ਜਾਏਗੀ ਤਾਂ ਉਹ ਸਾਰੀ ਜਿਹੜੀ ਕੋਸਟ ਵਧੀ ਹੈ ਉਹਦਾ ਸਾਰਾ ਕਿਹਦੇ ਵਿੱਚ ਐਡ ਹੋਏਗਾ, ਪ੍ਰਾਈਜ਼ ਵਿੱਚ ਹੀ ਐਡ ਹੋਏਗਾ. ਜਿਵੇਂ ਜਿਵੇਂ ਫੈਕਟਰਸ ਰੋ ਮਟੀਰੀਅਲ ਮਹਿੰਗਾ ਹੋਏਗਾ ਤਾਂ ਨੈਚੁਰਲੀ ਗੱਲ ਹੈ ਕਿ ਪ੍ਰਾਈਸਿਸ ਵੀ ਵਧੀ ਜਾਣਗੀਆਂ. ਦਿਸ ਇਫੈਕਟ ਡਿਮਾਂਡ ਫੋਰ ਪ੍ਰੋਡਕਟ. ਇਰਾਕ ਵਾਰ, ਇਰਾਕ ਦਾ ਵਾਰ ਯੁੱਧ ਛਿੜ ਗਿਆ ਸੀ 1991 ਦੇ ਵਿੱਚ, ਜਿਹਦੇ ਕਰਕੇ ਵੀ ਪ੍ਰਾਈਸ ਪੈਟਰੋਲ ਦੀਆਂ ਬਹੁਤ ਜ਼ਿਆਦਾ ਕੀ ਸੀਗੀਆਂ, ਵੱਧ ਗਈਆਂ ਸੀਗੀਆਂ. ਡਿਸਮਲ ਪਰਫੋਰਮੈਂਸ ਐਜ PSU, PSU ਮਤਲਬ ਪਬਲਿਕ ਸੈਕਟਰ ਅੰਡਰਟੇਕਿੰਗ, ਇਹਨਾਂ ਦੀ ਜਿਹੜੀ ਪਰਫੋਰਮੈਂਸ ਸੀ ਉਹ ਕੀ ਸੀਗੀ, ਵਧੀਆ ਨਹੀਂ ਸੀ. ਠੀਕ ਹੈ, ਹਾਂਜੀ, ਕਿਉਂ ਪਰਫੋਰਮੈਂਸ ਵਧੀਆ ਨਹੀਂ ਸੀ? ਮਤਲਬ 1951 ਦੇ ਵਿੱਚ ਸਿਰਫ ਪਬਲਿਕ ਸੈਕਟਰ ਦੇ ਵਿੱਚ ਕਿੰਨੇ ਐਂਟਰਪ੍ਰਾਈਜ਼ ਸੀਗੇ? 5. ਲੇਕਿਨ 1991 ਦੇ ਵਿੱਚ ਕਿੰਨੇ ਹੋ ਗਏ ਸੀਗੇ? 232. ਅਤੇ ਗੌਰਮੈਂਟ ਨੇ ਇਹਨਾਂ ਵਿੱਚ ਬਹੁਤ ਜ਼ਿਆਦਾ ਪੈਸਾ ਇਨਵੈਸਟ ਕੀਤਾ, ਲੇਕਿਨ ਪੈਸਾ ਤਾਂ ਪਬਲਿਕ ਸੈਕਟਰ 'ਚ ਇਨਵੈਸਟ ਕਰਤਾ, ਲੇਕਿਨ ਉਹਨਾਂ ਦੀ ਜਿਹੜੀ ਪਰਫੋਰਮੈਂਸ ਸੀਗੀ ਉਹ ਵਧੀਆ ਨਹੀਂ ਸੀ. ਕਿਉਂਕਿ ਉਹ ਵਧੀਆ ਨਹੀਂ ਸੀਗੀ? ਪੋਲੀਟੀਕਲ ਇੰਟਰਫੇਰੈਂਸ ਬਹੁਤ ਜ਼ਿਆਦਾ ਸੀਗੀ, ਹਾਈ ਲੈਵਲ ਆਫ ਕਰਪਸ਼ਨ ਬਹੁਤ ਜ਼ਿਆਦਾ ਸੀਗੀ, ਜਿਹੜੀ ਮੈਨੇਜਮੈਂਟ ਸੀ ਉਹ ਕੀ ਸੀ, ਇਨਐਫੀਸ਼ੈਂਟ ਸੀਗੀ, ਜਿਹਦੇ ਕਰਕੇ ਕੀ ਹੈ ਕਿ ਪੈਸਾ ਪਬਲਿਕ ਸੈਕਟਰ 'ਚ ਇਨਵੈਸਟ ਤਾਂ ਬਹੁਤ ਜ਼ਿਆਦਾ ਕੀਤਾ ਗਿਆ, ਲੇਕਿਨ ਉਨੀ ਆਊਟਪੁੱਟ ਆਪਣੂੰ ਨਹੀਂ ਮਿਲੀ, ਜਿਹਦੇ ਕਰਕੇ ਕਿਹਾ ਗਿਆ ਕਿ ਆਪਾਂ ਕੋਈ ਇਸ ਤਰ੍ਹਾਂ ਦੀ ਪੋਲਿਸੀ ਬਣਾਈਏ ਜਿਹਦੇ ਨਾਲ ਆਪਣੀ ਪ੍ਰੋਡਕਸ਼ਨ ਕੀ ਹੈ ਵਧਾਈ ਜਾ ਸਕੇ. ਫਾਲ ਇਨ ਫੋਰਨ ਐਕਸਚੇਂਜ ਰਿਜ਼ਰਵ ਆਪਣੇ ਕੋਲ ਖਤਮ ਹੋ ਗਈ ਸੀਗੀ. ਇਟ ਵਾਜ਼ ਨੋਟ ਏ ਪੋਜੀਸ਼ਨ ਟੂ ਪੇ ਇੰਪੋਰਟ ਬਿਲ ਈਵਨ ਫੋਰ 15 ਡੇਜ਼. ਇਹ ਪਹਿਲਾਂ ਵੀ ਮੈਂ ਦੱਸ ਚੁੱਕੀ ਹਾਂ ਕਿ ਆਪਣੀ ਇੰਨੀ ਪੋਜੀਸ਼ਨ ਨਹੀਂ ਰਹੀ ਸੀਗੀ ਕਿ ਅਸੀਂ 15 ਡੇਜ਼ ਤੋਂ ਜ਼ਿਆਦਾ ਇੰਪੋਰਟ ਕਰ ਸਕੀਏ, ਕਿਉਂਕਿ ਸਾਡੇ ਕੋਲ ਫੋਰਨ ਕਰੰਸੀ ਨਹੀਂ ਸੀ. ਅਸੀਂ ਇੰਪੋਰਟ ਸਿਰਫ ਵਪਾਰ ਆਪਣਾ 15 ਦਿਨ ਤੱਕ ਹੀ ਚਲਾ ਸਕਦੇ ਸੀ.
डेप्ट ਤਾਂ ਚੰਦਰਸ਼ੇਖਰ ਗੋ ਸਰਕਾਰ ਸੀ ਉਸ ਟਾਈਮ ਉਹਨਾਂ ਨੇ ਕੀ ਕੀਤਾ ਕਿ ਫੋਰਨ ਕਰੰਸੀ ਦੀ ਜਿਹੜੀ ਪੇਮੈਂਟ ਦਾ ਕਰਨੀ ਸੀ ਜਾਂ ਉਹਨਾਂ ਦਾ ਜਿਹੜਾ ਕਰਜ਼ਾ ਉਤਾਰਨ ਦੇ ਲਈ ਆਪਣੇ ਦੇਸ਼ ਦੇ ਗੋਲਡ ਨੂੰ ਕੀ ਸੀਗਾ ਗਿਰਵੀ ਰੱਖਣਾ ਸ਼ੁਰੂ ਕਰਤਾ ਸੀਗਾ ਠੀਕ ਹੈ ਮੋਰਟਗੇਜ ਮਤਲਬ ਗਿਰਵੀ ਰੱਖਣਾ ਫੋਰਨ ਐਕਸਚੇਂਜ ਰਿਜ਼ਰਵ ਡਿਕਰੀਜ਼ ਹੋ ਗਈ ਸੀਗੀ 81-52 ਤੋਂ 62-52 ਤੱਕ ਆਪਣੀ ਇਨਕਰੀਜ਼ ਹੋ ਗਈ ਸੀ 1985 ਤੋਂ 90 ਦੇ ਵਿੱਚ ਫਰੋਮ 1985 ਤੋਂ 1990-91 ਦੇ ਵਿੱਚ ਠੀਕ ਹੈ ਯਾਨੀ ਕਿ 1985 ਦੇ ਵਿੱਚ ਕਿੰਨੀ ਸੀ 81-52 90-91 ਦੇ ਵਿੱਚ ਕਿੰਨੀ ਹੋ ਗਈ ਸੀ 62-52 ਇਟ ਵਾਜ਼ ਅਨੇਬਲ ਟੂ ਪੇ ਇੰਟਰਸਟ ਟੂ ਅਦਰ ਕੰਟਰੀ ਆਫ ਡੈਪ ਜਿਹੜਾ ਅਸੀਂ ਵਿਦੇਸ਼ੀਆਂ ਤੋਂ ਜਿਹੜੇ ਕਰਜ਼ੇ ਲਿੱਤੇ ਹੋਏ ਸੀ ਉਹਨਾਂ ਦਾ ਅਸੀਂ ਕਰਜ਼ਾ ਉਤਾਰਨ ਦੇ ਵਿੱਚ ਇੰਟਰਸਟ ਚੁਕਾਉਣ ਦੇ ਵਿੱਚ ਕੀ ਸੀਗੇ ਅਨਏਬਲ ਸੀ ਠੀਕ ਹੈ ਇਹ ਸੀ ਤੁਹਾਡੀ ਰੀਜ਼ਨ ਫੋਰ ਇਕਨੋਮਿਕ ਰਿਫੋਰਮ ਠੀਕ ਹੈ ਸੌਖੇ ਹੀ ਸੀਗੇ ਸਮਝ ਆ ਗਈ ਹੋਏਗੀ ਨਹੀਂ ਤਾਂ ਡਾਊਟ ਕਲੀਅਰ ਕਰ ਲਿਓ ਬੁੱਕਸ ਤੋਂ ਪੜ੍ਹ ਲਿਓ ਸੌਖੇ ਹੀ ਨੇ ਅਤੇ ਜੇ ਕਿਸੇ ਨੂੰ ਕੋਈ ਡਾਊਟ ਹੋਇਆ ਤੁਸੀਂ ਪਰਸਨਲੀ ਮੈਸੇਜ ਕਰਕੇ ਮੈਨੂੰ ਕੀ ਹੈ ਪੁੱਛ ਸਕਦੇ ਹੋ ਅਤੇ ਬਾਕੀ ਤੁਹਾਡੀ ਐਡਮਿਸ਼ਨ ਸਟਾਰਟ ਨੇ ਤੁਸੀਂ ਸਾਰੇ ਬੱਚੇ ਆ ਕੇ ਆਪਣੇ ਐਡਮਿਸ਼ਨ ਫੋਰਮ ਕੀ ਹੈ ਫਿਲ ਕਰ ਜਾਓ ਤਾਂ ਜੋ ਸਾਨੂੰ ਪਤਾ ਲੱਗ ਜਾਏ ਤਾਂ ਹੀ ਅਸੀਂ ਉਹਨਾਂ ਬੱਚਿਆਂ ਦੀ ਕਲਾਸਿਸ ਲਗਾਵਾਂਗੇ ਜਿਹੜੇ ਐਡਮਿਸ਼ਨ ਫੋਰਮ ਕੀ ਹੈ ਫਿਲ ਕਰਕੇ ਜਾਣਗੇ ਤੁਸੀਂ ਜਲਦੀ ਤੋਂ ਜਲਦੀ ਆ ਕੇ ਆਪਣੇ ਐਡਮਿਸ਼ਨ ਫੋਰਮ ਕੀ ਹੈ ਕੰਪਲੀਟ ਕਰਕੇ ਜਾਓ ਆ ਕੇ